ਅਤੇ ਕਲੇਮ ਕਰਦੇ ਨੇ ਕਿ ਅਸੀਂ ਉਸ ਰਿਪੋਰਟ ਵਿੱਚ ਮੈਂਸ਼ਨ ਕੀਤਾ ਕਿ ਉਸ ਸਮੇਂ ਦੀ ਬੀਜੇਪੀ ਐਨਡੀਏ ਸਰਕਾਰ ਵੱਲੋਂ ਇਹ ਸਭ ਕੁਝ ਪਲਾਟ ਕੀਤਾ ਗਿਆ ਸੀ ਤਾਂ ਕਿ ਕਲਿੰਟਨ ਨੂੰ ਇੰਪ੍ਰੈਸ ਅਤੇ ਪਾਕਿਸਤਾਨ ਨੂੰ ਬਲੇਮ ਕੀਤਾ ਜਾ ਸਕੇ, ਕਿਉਂਕਿ ਉਸ ਸਮੇਂ ਅਮਰੀਕਾ ਪਾਕਿਸਤਾਨ ਨੂੰ ਕਾਫੀ ਹਥਿਆਰ ਦੇ ਰਿਹਾ ਸੀ ਤੇ ਭਾਰਤ ਨੂੰ ਕੋਈ ਏਡ ਨਹੀਂ ਸੀ ਮਿਲ ਰਹੀ। ਆਮ ਤੌਰ ਤੇ ਇਹ ਤਰੀਕਾ ਫੋਰਨ ਮਿਲੀਟੈਂਟਸ ਨਾਲ ਮੇਲ ਨਹੀਂ ਖਾਂਦਾ, ਕਿਉਂਕਿ ਇੱਕ ਆਰਮੀ ਯੂਨਿਟ ਦਾ ਇੰਨੇ ਨੇੜੇ ਹੋਣ ਦੇ ਬਾਵਜੂਦ ਫੋਰਨ ਮਿਲੀਟੈਂਟਸ ਵੱਲੋਂ ਆਰਾਮ ਨਾਲ ਮਲਟੀਪਲ ਟਾਈਮਸ ਆਉਣਾ ਅਤੇ ਪਿੰਡ ਦੇ ਲੋਕਾਂ ਅਤੇ ਬੱਚਿਆਂ ਨਾਲ ਘੁਲਣਾ ਮਿਲਣਾ ਆਮ ਨਹੀਂ ਸੀ ਸਮਝਿਆ ਜਾ ਸਕਦਾ। ਇਸ ਕਾਰਨ ਲੋਕਾਂ ਤੇ ਇਨਵੈਸਟੀਗੇਟਰਸ ਵੱਲੋਂ ਇਹ ਸ਼ੱਕ ਉੱਠਣਾ ਵਾਜਿਬ ਸੀ ਕਿ ਕਿਤੇ ਇਹ ਸਟੇਟ ਵੱਲੋਂ ਅਪਾਇੰਟ ਕੀਤੇ ਗਏ ਬੰਦੇ ਤਾਂ ਨਹੀਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹੈ ਹਰਮੀਤ ਸਿੰਘ। 20 ਮਾਰਚ 2000 ਦੀ ਰਾਤ ਜਦੋਂ ਪੂਰੀ ਦੁਨੀਆ ਦੀ ਨਜ਼ਰ ਭਾਰਤ ਤੇ ਸੀ, ਅਮਰੀਕਨ ਪ੍ਰੈਜ਼ੀਡੈਂਟ ਬਿਲ ਕਲਿੰਟਨ ਦੀ ਇੰਡੀਆ ਵਿਜ਼ਿਟ ਚੱਲ ਰਹੀ ਸੀ। ਉਸ ਸਮੇਂ ਕਸ਼ਮੀਰ ਦੇ ਇੱਕ ਛੋਟੇ ਜਿਹੇ ਪਿੰਡ ਚਿੱਟੀ ਸਿੰਘਪੁਰਾ ਵਿੱਚ ਇੱਕ ਐਸੀ ਘਟਨਾ ਹੋਈ ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਤੇ ਜਿਸ ਦਾ ਕੁਝ ਸੱਚ ਤਾਂ ਸਾਹਮਣੇ ਆਇਆ, ਲੇਕਿਨ ਲੁਕਾ ਲਿਆ ਗਿਆ। ਇਹ ਗੱਲ ਸਮਝਣੀ ਬੜੀ ਜ਼ਰੂਰੀ ਹੈ ਕਿ 1990 ਦੇ ਦਹਾਕੇ ਦੇ ਕਸ਼ਮੀਰ ਵਿੱਚ ਮਿਲੀਟੈਂਸੀ ਬੜੇ ਜ਼ੋਰਾਂ ਤੇ ਚੱਲ ਰਹੀ ਸੀ, ਪਰ ਸਿੱਖਾਂ ਦਾ ਇਸ ਵਿੱਚ ਰੋਲ ਬਿਲਕੁਲ ਵੱਖਰਾ ਸੀ। ਲਗਭਗ 70 ਤੋਂ 90 ਹਜ਼ਾਰ ਸਿੱਖ ਕਸ਼ਮੀਰ ਵਿੱਚ ਰਹਿੰਦੇ ਸਨ, ਲੇਕਿਨ ਨਾ ਤਾਂ ਉਹ ਕਿਸੇ ਮਿਲੀਟੈਂਟ ਗਰੁੱਪ ਦਾ ਹਿੱਸਾ ਸਨ ਤੇ ਨਾ ਹੀ ਕਿਸੇ ਪੋਲੀਟੀਕਲ ਮੂਵਮੈਂਟ ਦਾ। ਉਹ ਆਪਣੀ ਜ਼ਿੰਦਗੀ ਆਮ ਤਰੀਕੇ ਨਾਲ ਜੀ ਰਹੇ ਸੀ। ਅਤੇ ਸਭ ਤੋਂ ਵੱਡੀ ਗੱਲ ਕਿ ਉਸ ਸਮੇਂ ਤੱਕ ਜਦੋਂ ਕਿ ਕਸ਼ਮੀਰ ਵਿੱਚ ਹੋਰ ਧਰਮਾਂ ਦੇ ਲੋਕਾਂ ਜਿੱਦਾਂ ਕਿ ਕਸ਼ਮੀਰੀ ਪੰਡਤਾਂ ਨੂੰ ਟਾਰਗੇਟ ਕੀਤਾ ਜਾ ਚੁੱਕਾ ਸੀ, ਸਿੱਖਾਂ ਤੇ ਇੱਕ ਵੀ ਅਜਿਹਾ ਅਟੈਕ ਨਹੀਂ ਸੀ ਹੋਇਆ। ਪਰ 20 ਮਾਰਚ 2000 ਦੀ ਸ਼ਾਮ ਇਹ ਸਭ ਬਦਲ ਗਿਆ ਜਦੋਂ 15 ਤੋਂ 17 ਹਥਿਆਰਬੰਦ ਲੋਕ ਜਿਹੜੇ ਆਰਮੀ ਯੂਨੀਫਾਰਮ ਵਿੱਚ ਸਨ ਪਿੰਡ ਵਿੱਚ ਦਾਖਲ ਹੋਏ, ਜਿਸ ਦਾ ਕਿਸੇ ਨੂੰ ਸ਼ੱਕ ਨਹੀਂ ਹੋਇਆ, ਕਿਉਂਕਿ ਰਾਸ਼ਟਰੀ ਰਾਈਫਲਸ ਦੀ ਯੂਨਿਟ ਨੇੜੇ ਹੋਣ ਕਰਕੇ ਅਕਸਰ ਚੈਕਿੰਗ ਹੋਇਆ ਕਰਦੀ ਸੀ, ਜਿਸ ਕਰਕੇ ਪਿੰਡ ਵਾਲਿਆਂ ਨੂੰ ਪਹਿਲਾਂ ਤਾਂ ਲੱਗਿਆ ਕਿ ਇਹ ਕੋਈ ਰੂਟੀਨ ਚੈਕਿੰਗ ਹੈ। ਸਾਰੇ ਸਿੱਖ ਮਰਦਾਂ ਨੂੰ ਘਰਾਂ ਤੋਂ ਬਾਹਰ ਬੁਲਾਇਆ ਗਿਆ, ਗੁਰਦੁਆਰੇ ਕੋਲ ਇਕੱਠਾ ਕੀਤਾ ਗਿਆ ਅਤੇ ਫਿਰ ਬਿਨਾਂ ਕਿਸੇ ਵਾਰਨਿੰਗ ਦੇ ਉਹਨਾਂ ਨੂੰ ਲਾਈਨ ਵਿੱਚ ਖੜਾ ਕਰਕੇ ਪੁਆਇੰਟ ਬਲੈਂਕ ਤੋਂ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਹਮਲੇ ਵਿੱਚ 35 ਸਿੱਖ ਮਰਦ ਮਾਰੇ ਗਏ ਅਤੇ ਇਕਲੌਤਾ ਸਰਵਾਈਵਰ ਬਚਿਆ, ਜਿਨ੍ਹਾਂ ਦਾ ਨਾਮ ਹੈ ਨਾਨਕ ਸਿੰਘ। ਐਮਨੈਸਟੀ ਇੰਟਰਨੈਸ਼ਨਲ ਵੱਲੋਂ ਛਾਪੀ ਗਈ ਰਿਪੋਰਟ ਮੁਤਾਬਕ ਰਾਸ਼ਟਰੀ ਰਾਈਫਲਸ ਦੀ ਯੂਨਿਟ ਪਿੰਡ ਦੇ ਬਹੁਤ ਨੇੜੇ ਸੀ, ਪਰ ਉਹ ਹਮਲੇ ਦੇ ਸਮੇਂ ਦਖਲ ਨਹੀਂ ਦੇ ਸਕੀ ਅਤੇ ਅਗਲੇ ਦਿਨ ਮੌਕੇ ਤੇ ਪਹੁੰਚੀ। ਇਹ ਗੱਲ ਆਪਣੇ ਆਪ ਵਿੱਚ ਹੀ ਕਈ ਸਵਾਲ ਖੜੇ ਕਰਦੀ ਹੈ। ਇਸ ਤੋਂ ਤੁਰੰਤ ਬਾਅਦ ਬੀਜੇਪੀ ਦੀ ਐਨਡੀਏ ਸਰਕਾਰ ਵੱਲੋਂ, ਜਿਸ ਦੇ ਪ੍ਰਾਈਮ ਮਿਨਿਸਟਰ ਅਟਲ ਬਿਹਾਰੀ ਵਾਜਪਾਈ ਅਤੇ ਹੋਮ ਮਿਨਿਸਟਰ ਲਾਲ ਕ੍ਰਿਸ਼ਨ ਅਡਵਾਨੀ ਸਨ, ਇਸ ਦਾ ਦੋਸ਼ ਲਸ਼ਕਰ-ਏ-ਤੋਇਬਾ ਅਤੇ ਹਿਜ਼ਬੁਲ ਮੁਜਾਹਿਦੀਨ ਵਰਗੇ ਮਿਲੀਟੈਂਟ ਗਰੁੱਪ 'ਤੇ ਲਾ ਦਿੱਤਾ ਗਿਆ ਅਤੇ ਨੈਰੇਟਿਵ ਬਣਾਇਆ ਗਿਆ ਕਿ ਇਹ ਅਟੈਕ ਪਾਕਿਸਤਾਨ ਦੀ ਮਦਦ ਨਾਲ ਟੈਰਰਿਸਟ ਵੱਲੋਂ ਕੀਤਾ ਗਿਆ। ਪਰ ਦੂਜੇ ਪਾਸੇ ਇਹਨਾਂ ਦੋਹਾਂ ਮਿਲੀਟੈਂਟ ਗਰੁੱਪਸ ਨੇ ਇਸ ਘਟਨਾ ਨਾਲ ਆਪਣਾ ਕੋਈ ਵੀ ਲੈਣ ਦੇਣ ਹੋਣ ਤੋਂ ਇਨਕਾਰ ਕੀਤਾ ਅਤੇ ਕਿਹਾ ਕਿ ਇਹ ਸਭ ਇੰਡੀਅਨ ਏਜੰਸੀਜ਼ ਵੱਲੋਂ ਕੀਤਾ ਗਿਆ, ਲੇਕਿਨ ਬਦਨਾਮ ਕਰਨ ਲਈ ਦੋਸ਼ ਸਾਡੇ ਤੇ ਲਾਇਆ ਜਾ ਰਿਹਾ। ਕਸ਼ਮੀਰ ਦੇ ਕੁਝ ਪੋਲੀਟੀਕਲ ਗਰੁੱਪਸ ਅਤੇ ਲੋਕਲ ਅਬਜ਼ਰਵਰ ਨੇ ਇਸ ਦੇ ਉਲਟ ਦਾਅਵਾ ਕੀਤਾ ਕਿ ਇਹ ਹਮਲਾ ਸ਼ਾਇਦ ਇਸ ਲਈ ਕੀਤਾ ਗਿਆ ਹੋਵੇ ਕਿ ਕਸ਼ਮੀਰ ਦੀ ਆਜ਼ਾਦੀ ਦੀ ਲਹਿਰ ਨੂੰ ਦੁਨੀਆ ਦੇ ਸਾਹਮਣੇ ਬਦਨਾਮ ਕੀਤਾ ਜਾ ਸਕੇ, ਖਾਸ ਕਰਕੇ ਉਸ ਸਮੇਂ ਜਦੋਂ ਇੰਟਰਨੈਸ਼ਨਲੀ ਸਭ ਦਾ ਧਿਆਨ ਕਸ਼ਮੀਰ ਵੱਲ ਸੀ। ਇਸ ਤਰ੍ਹਾਂ ਦੇ ਵੱਖ-ਵੱਖ ਰਿਐਕਸ਼ਨ ਲੋਕਾਂ ਤੇ ਹੋਰ ਵੀ ਆਰਗੇਨਾਈਜੇਸ਼ਨਸ ਵੱਲੋਂ ਦਿੱਤੇ ਜਾ ਰਹੇ ਸੀ। ਚਿੱਟੀ ਸਿੰਘਪੁਰਾ ਦੀ ਘਟਨਾ ਤੋਂ ਠੀਕ 5 ਦਿਨਾਂ ਬਾਅਦ 25 ਮਾਰਚ ਨੂੰ ਆਰਮੀ ਅਤੇ ਸਪੈਸ਼ਲ ਸੈੱਲ ਆਪਰੇਸ਼ਨਸ ਵੱਲੋਂ 5 ਲੋਕਾਂ ਨੂੰ ਪੱਥਰੀਬਲ ਦੇ ਇਲਾਕੇ ਵਿੱਚ ਇਨਕਾਊਂਟਰ ਕਰ ਦਿੱਤਾ ਗਿਆ ਅਤੇ ਦਾਅਵਾ ਕੀਤਾ ਗਿਆ ਕਿ ਇਹੀ ਚਿੱਟੀ ਸਿੰਘਪੁਰਾ ਕਤਲੇਆਮ ਦੇ ਦੋਸ਼ੀ ਸਨ ਤੇ ਬਿਨਾਂ ਕਿਸੇ ਕਾਰਵਾਈ ਦੇ ਜਲਦਬਾਜ਼ੀ ਵਿੱਚ ਇਹਨਾਂ ਲੋਕਾਂ ਦੀਆਂ ਲਾਸ਼ਾਂ ਨੂੰ ਦਫਨਾ ਦਿੱਤਾ ਗਿਆ। USA ਵਿੱਚ ਮੌਜੂਦ ਇੰਡੀਅਨ ਐਮਬੈਸੀ ਵੱਲੋਂ ਵੀ 27 ਮਾਰਚ ਨੂੰ ਇਹ ਗੱਲ ਪ੍ਰੈਸ ਰਿਲੀਜ਼ ਰਾਹੀਂ ਸਾਂਝੀ ਕੀਤੀ ਗਈ ਅਤੇ ਕਿਹਾ ਗਿਆ ਕਿ ਇਹ 5 ਮਿਲੀਟੈਂਟਸ ਫੋਰਨ ਮਿਸ਼ਨਰੀ ਸਨ ਅਤੇ ਇਹਨਾਂ ਕੋਲੋਂ AK-47 ਵਾਇਰਲੈਸ ਸੈਟਸ ਅਤੇ ਗ੍ਰੇਨੇਡਸ ਬਰਾਮਦ ਹੋਏ। ਲੇਕਿਨ ਇਨਕਾਊਂਟਰ ਦੇ ਇੱਕ ਦਿਨ ਬਾਅਦ ਜਦੋਂ ਲੋਕਾਂ ਵੱਲੋਂ ਲਾਸ਼ਾਂ ਨੂੰ ਵੇਖਿਆ ਗਿਆ ਤਾਂ 1-2 ਨੇ ਮਰੇ ਹੋਏ ਬੰਦਿਆਂ ਨੂੰ ਪਛਾਣ ਲਿਆ। ਇਸ ਇਨਕਾਊਂਟਰ ਦੇ ਖਿਲਾਫ ਜ਼ਬਰਦਸਤ ਵਿਰੋਧ ਸ਼ੁਰੂ ਹੋ ਗਿਆ ਅਤੇ ਦਾਅਵਾ ਕੀਤਾ ਗਿਆ ਕਿ ਇਹ 5 ਲੋਕ ਆਮ ਨਾਗਰਿਕ ਸਨ, ਜਿਨ੍ਹਾਂ ਨੂੰ ਪਹਿਲਾਂ ਹੀ ਆਰਮੀ ਤੇ ਸਪੈਸ਼ਲ ਸੈੱਲ ਵੱਲੋਂ ਅਗਵਾ ਕੀਤਾ ਗਿਆ ਸੀ ਅਤੇ ਫਿਰ ਝੂਠੇ ਇਨਕਾਊਂਟਰ ਵਿੱਚ ਮਾਰ ਦਿੱਤਾ ਗਿਆ। ਇਸ ਗੱਲ ਦਾ ਸ਼ੱਕ ਵੀ ਇੰਡੀਅਨ ਆਰਮੀ ਦੇ ਰਿਟਾਇਰਡ ਲੈਫਟੀਨੈਂਟ ਜਨਰਲ KS ਗਿੱਲ ਵੱਲੋਂ ਆਪਣੇ ਇੱਕ ਇੰਟਰਵਿਊ ਵਿੱਚ ਕੀਤਾ ਗਿਆ। ਜਦੋਂ ਲੈਫਟੀਨੈਂਟ ਜਨਰਲ ਗਿੱਲ ਤੇ ਕੁਝ ਹਿਊਮਨ ਰਾਈਟਸ ਐਕਟਿਵਿਸਟ ਵੱਲੋਂ ਗਰਾਊਂਡ ਲੈਵਲ ਤੇ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਅਟੈਕਰਸ ਪਹਿਲਾਂ ਵੀ ਕਈ ਵਾਰ ਪਿੰਡ ਵਿੱਚ ਆਉਂਦੇ ਹੁੰਦੇ ਸਨ ਅਤੇ ਇਸੇ ਤਰੀਕੇ ਨਾਲ ਚੈਕਿੰਗ ਦੇ ਬਹਾਨੇ ਲੋਕਾਂ ਦੇ ਨਾਲ ਘੁਲ ਮਿਲ ਕੇ ਰੇਕੀ ਕਰਦੇ ਸਨ। ਆਮ ਤੌਰ ਤੇ ਇਹ ਤਰੀਕਾ ਫੋਰਨ ਮਿਲੀਟੈਂਟਸ ਨਾਲ ਮੇਲ ਨਹੀਂ ਖਾਂਦਾ, ਕਿਉਂਕਿ ਇੱਕ ਆਰਮੀ ਯੂਨਿਟ ਦਾ ਇੰਨੇ ਨੇੜੇ ਹੋਣ ਦੇ ਬਾਵਜੂਦ ਫੋਰਨ ਮਿਲੀਟੈਂਟਸ ਵੱਲੋਂ ਆਰਾਮ ਨਾਲ ਮਲਟੀਪਲ ਟਾਈਮਸ ਆਉਣਾ ਅਤੇ ਪਿੰਡ ਦੇ ਲੋਕਾਂ ਅਤੇ ਬੱਚਿਆਂ ਨਾਲ ਘੁਲਣਾ ਮਿਲਣਾ ਆਮ ਨਹੀਂ ਸੀ ਸਮਝਿਆ ਜਾ ਸਕਦਾ।
ਇਸ ਕਾਰਨ ਲੋਕਾਂ ਤੇ ਇਨਵੈਸਟੀਗੇਟਰਸ ਵੱਲੋਂ ਇਹ ਸ਼ੱਕ ਉੱਠਣਾ ਵਾਜਿਬ ਸੀ ਕਿ ਕਿਤੇ ਇਹ ਸਟੇਟ ਵੱਲੋਂ ਅਪਾਇੰਟ ਕੀਤੇ ਗਏ ਬੰਦੇ ਤਾਂ ਨਹੀਂ ਸਨ। ਕਸ਼ਮੀਰ ਦੀ ਸਿਚੁਏਸ਼ਨ ਇਤਨੀ ਵਰਸਟ ਹੋ ਚੁੱਕੀ ਸੀ ਕਿ 3 ਅਪ੍ਰੈਲ ਨੂੰ ਪੱਥਰੀਬਲ ਫੇਕ ਇਨਕਾਊਂਟਰ ਅਗੇਂਸਟ ਕਸ਼ਮੀਰ ਦੇ ਲੋਕਾਂ ਵੱਲੋਂ ਬਹੁਤ ਵੱਡਾ ਪ੍ਰੋਟੈਸਟ ਕੀਤਾ ਗਿਆ, ਜਿੱਥੇ ਉਹ ਮਾਰੇ ਗਏ ਲੋਕਾਂ ਦੀਆਂ ਲਾਸ਼ਾਂ ਨੂੰ ਵਾਪਸ ਦੇਣ ਦੀ ਮੰਗ ਕਰ ਰਹੇ ਸਨ। ਲੇਕਿਨ ਜਦੋਂ ਲੋਕ ਬਰਾਕਪੁਰਾ ਚੌਂਕ ਪਹੁੰਚੇ ਤਾਂ CRPF ਅਤੇ SOG ਵੱਲੋਂ ਗੋਲੀਆਂ ਚਲਾ ਦਿੱਤੀ ਗਈਆਂ, ਜਿੱਥੇ 8 ਲੋਕੀ ਮਾਰੇ ਗਏ ਅਤੇ 35 ਜ਼ਖਮੀ ਹੋ ਗਏ। ਜਦੋਂ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਵੱਲੋਂ ਕੋਰਟ ਵਿੱਚ ਪਟੀਸ਼ਨ ਫਾਈਲ ਕੀਤੀ ਗਈ ਤਾਂ ਕੋਰਟ ਨੇ ਲਾਸ਼ਾਂ ਨੂੰ ਮੁੜ ਬਾਹਰ ਕੱਢ ਕੇ ਫੈਮਿਲੀਜ਼ ਨੂੰ ਸੌਂਪਣ ਅਤੇ DNA ਕਰਾਉਣ ਦਾ ਹੁਕਮ ਕੀਤਾ। ਲੇਕਿਨ ਜਦੋਂ ਪੁਲਿਸ ਵੱਲੋਂ DNA ਦੇ ਨਾਲ 2 ਵਾਰੀ ਛੇੜਛਾੜ ਦੀ ਗੱਲ ਸਾਹਮਣੇ ਆਈ ਤਾਂ ਕੇਸ ਦੀ ਇਨਵੈਸਟੀਗੇਸ਼ਨ ਦੀ ਜ਼ਿੰਮੇਵਾਰੀ CBI ਨੂੰ ਸੌਂਪ ਦਿੱਤੀ ਗਈ। CBI ਦੀ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਜਿਨ੍ਹਾਂ 5 ਲੋਕਾਂ ਨੂੰ ਮਿਲੀਟੈਂਟ ਦੱਸਿਆ ਗਿਆ ਸੀ ਉਹ ਅਸਲ ਵਿੱਚ ਆਮ ਨਾਗਰਿਕ ਸਨ। ਇਹ ਵੀ ਸਾਹਮਣੇ ਆਇਆ ਕਿ ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਬਾਅਦ ਵਿੱਚ ਇੱਕ ਝੂਠੇ ਇਨਕਾਊਂਟਰ ਵਿੱਚ ਇੰਡੀਅਨ ਆਰਮੀ ਵੱਲੋਂ ਮਾਰਿਆ ਗਿਆ। ਉਹਨਾਂ ਦੀਆਂ ਲਾਸ਼ਾਂ ਨੂੰ ਇਸ ਹੱਦ ਤੱਕ ਸਾੜ ਦਿੱਤਾ ਗਿਆ ਸੀ ਕਿ ਉਹਨਾਂ ਦੀ ਪਛਾਣ ਕਰਨੀ ਮੁਸ਼ਕਿਲ ਸੀ। 2006 'ਚ CBI ਵੱਲੋਂ ਆਪਣੀ ਚਾਰਜ ਸ਼ੀਟ ਕੋਰਟ ਵਿੱਚ ਪ੍ਰੈਜ਼ੈਂਟ ਕੀਤੀ ਗਈ ਅਤੇ ਇੰਡੀਅਨ ਆਰਮੀ ਦੇ ਇਸ ਕਲੇਮ ਨੂੰ ਚੈਲੰਜ ਕੀਤਾ ਗਿਆ ਕਿ ਇਨਕਾਊਂਟਰ ਜੈਨੂਇਨ ਸੀ। ਰਾਸ਼ਟਰੀ ਰਾਈਫਲਸ ਦੇ 5 ਆਰਮੀ ਪਰਸਨਲਸ ਨੂੰ ਜ਼ਿੰਮੇਵਾਰ ਮੰਨਿਆ ਗਿਆ, ਜਿਨ੍ਹਾਂ ਦਾ ਨਾਮ ਸੀ ਬ੍ਰਿਗੇਡੀਅਰ ਅਜੇ ਸਕਸੇਨਾ, ਲੈਫਟੀਨੈਂਟ ਕਰਨਲ ਬ੍ਰਜਿੰਦਰ ਪ੍ਰਤਾਪ ਸਿੰਘ, ਮੇਜਰ ਸੌਰਭ ਸ਼ਰਮਾ, ਮੇਜਰ ਅਮਿਤ ਸਕਸੇਨਾ ਅਤੇ ਸੂਬੇਦਾਰ ਇਦਰਿਸ ਖਾਨ। ਜਿਸ ਤੋਂ ਬਾਅਦ ਆਰਮੀ ਵੱਲੋਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਕੁਝ ਸਾਲਾਂ ਬਾਅਦ 2012 ਵਿੱਚ ਸੁਪਰੀਮ ਕੋਰਟ ਵੱਲੋਂ ਇੱਕ ਫੈਸਲਾ ਆਇਆ, ਜਿਸ ਵਿੱਚ ਆਰਮੀ ਨੂੰ ਆਪਸ਼ਨ ਦਿੱਤਾ ਗਿਆ ਕਿ ਉਹ ਚਾਹੇ ਤਾਂ ਟ੍ਰਾਇਲ ਨੂੰ ਸਿਵਲ ਕੋਰਟ ਦੀ ਜਗ੍ਹਾ ਕੋਰਟ ਮਾਰਸ਼ਲ ਦੇ ਥਰੂ ਕੰਟੀਨਿਊ ਕਰ ਸਕਦੀ ਹੈ, ਕਿਉਂਕਿ ਇੱਕ ਡਿਸਟਰਬਡ ਏਰੀਆ ਵਿੱਚ ਇਹ ਇਨਸੀਡੈਂਟ ਹੋਣ ਕਰਕੇ ਆਰਮਡ ਫੋਰਸਿਸ ਸਪੈਸ਼ਲ ਪਾਵਰ ਐਕਟ ਆਰਮੀ ਨੂੰ ਆਰਮਡ ਫੋਰਸਿਸ ਦੇ ਖਿਲਾਫ ਕਿਸੇ ਵੀ ਸਿਵੀਲੀਅਨ ਆਫੈਂਸਿਸ ਲਈ ਕ੍ਰਿਮੀਨਲ ਕੋਰਟ ਨੂੰ ਅਵੋਇਡ ਕਰਨਾ ਅਲਾਉਡ ਕਰਦਾ ਹੈ। ਭਾਵੇਂ ਪੱਥਰੀਬਲ ਫੇਕ ਇਨਕਾਊਂਟਰ ਆਰਮਡ ਫੋਰਸਿਸ ਦੀ ਐਕਟਿਵ ਡਿਊਟੀ ਦਾ ਹਿੱਸਾ ਨਹੀਂ ਸੀ ਮੰਨਿਆ ਜਾ ਸਕਦਾ, ਲੇਕਿਨ ਸਾਰਿਆਂ ਅਸੂਲਾਂ ਨੂੰ ਛਿੱਕੇ ਟੰਗ ਕੇ ਆਰਮੀ ਵੱਲੋਂ ਕੀਤੇ ਗਏ ਗੁਨਾਹਾਂ ਉੱਤੇ ਫੈਸਲਾ ਦੇਣ ਦੀ ਜ਼ਿੰਮੇਵਾਰੀ ਵੀ ਉਸੇ ਆਰਮੀ ਨੂੰ ਸੌਂਪ ਦਿੱਤੀ ਗਈ। ਸੋ ਉਹੀ ਹੋਇਆ ਜਿਸ ਦਾ ਸ਼ੱਕ ਸੀ। ਆਰਮੀ ਨੇ ਨੋ ਐਵੀਡੈਂਸ ਕਹਿ ਕੇ ਸਾਰੀਆਂ ਪ੍ਰੋਸੀਡਿੰਗਸ ਨੂੰ ਡਿਸਮਿਸ ਕਰ ਦਿੱਤਾ, ਜਦਕਿ CBI ਦੀ ਚਾਰਜ ਸ਼ੀਟ ਵਿੱਚ ਸਾਰੇ ਐਵੀਡੈਂਸ ਦਿੱਤੇ ਗਏ ਸੀ। ਇੱਕ ਹੋਰ ਗੱਲ ਜਿਹੜੀ ਇਸ ਚਿੱਟੀ ਸਿੰਘਪੁਰਾ ਦੇ ਕਤਲੇਆਮ ਨੂੰ ਹੋਰ ਅਹਿਮ ਬਣਾ ਦਿੰਦੀ ਹੈ, ਉਹ ਹੈ ਬਿਲ ਕਲਿੰਟਨ ਦਾ ਆਪਣਾ ਬਿਆਨ। ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ ਕਿ ਇਹ ਹਮਲਾ ਬਿਲ ਕਲਿੰਟਨ ਦੀ ਇੰਡੀਆ ਵਿਜ਼ਿਟ ਦੌਰਾਨ ਹੋਇਆ ਸੀ, ਸੋ ਇਸ ਘਟਨਾ ਦਾ ਬਿਲ ਕਲਿੰਟਨ ਤੇ ਕਾਫੀ ਅਸਰ ਪਿਆ। ਉਸ ਵੱਲੋਂ 1-2 ਵਾਰੀ ਆਪਣੀ ਪ੍ਰੈਜ਼ੀਡੈਂਸੀ ਦੌਰਾਨ ਇਸ ਘਟਨਾ ਦਾ ਜ਼ਿਕਰ ਕੀਤਾ ਗਿਆ ਅਤੇ ਕਹਿੰਦਾ ਹੈ ਕਿ ਜੇ ਮੈਂ ਉਸ ਮੌਕੇ ਇੰਡੀਆ ਵਿਜ਼ਿਟ ਨਾ ਕਰਦਾ ਤਾਂ ਸ਼ਾਇਦ ਚਿੱਟੀ ਸਿੰਘਪੁਰਾ ਦੇ ਮਾਰੇ ਗਏ ਸਿੱਖ ਜਿੰਦਾ ਹੁੰਦੇ। ਇਤਨਾ ਹੀ ਨਹੀਂ ਬਲਕਿ US ਸੈਕਟਰੀ ਆਫ ਸਟੇਟ ਰਹੀ ਮੈਡਲਿਨ ਐਲਬਰਾਈਟ ਵੱਲੋਂ ਲਿਖੀ ਕਿਤਾਬ ਦ ਮਾਈਟੀ ਐਂਡ ਅਲਮਾਈਟੀ ਵਿੱਚ ਲਿਖਦਾ ਹੈ ਕਿ ਡਿਊਰਿੰਗ ਮਾਈ ਵਿਜ਼ਿਟ ਟੂ ਇੰਡੀਆ ਇਨ 2000 some Hindu militants decided to vent their outrage by murdering 35 Sikhs in cold blood. Means ਸਾਲ 2000 ਵਿੱਚ ਮੇਰੀ ਭਾਰਤ ਫੇਰੀ ਦੌਰਾਨ ਕੁਝ ਹਿੰਦੂ ਅੱਤਵਾਦੀਆਂ ਵੱਲੋਂ 38 ਸਿੱਖਾਂ ਦਾ ਕਤਲ ਕਰਕੇ ਆਪਣਾ ਗੁੱਸਾ ਕੱਢਿਆ ਗਿਆ। ਭਾਰਤ ਵੱਲੋਂ ਕੰਪਲੇਂਟ ਦੇਣ ਤੋਂ ਬਾਅਦ ਭਾਵੇਂ ਕਿਤਾਬ ਦੇ ਪਬਲਿਸ਼ਰ ਵੱਲੋਂ ਐਰਰ ਕਹਿ ਕੇ ਫਿਊਚਰ ਕਾਪੀਜ਼ ਵਿੱਚ ਕਲਿੰਟਨ ਦੇ ਇਸ ਬਿਆਨ ਨੂੰ ਐਡਿਟ ਕਰ ਦਿੱਤਾ ਗਿਆ, ਲੇਕਿਨ ਬਿਲ ਕਲਿੰਟਨ ਵੱਲੋਂ ਕਦੇ ਵੀ ਆਪਣੇ ਕਲੇਮ ਬਾਰੇ ਕਲੈਰੀਫਿਕੇਸ਼ਨ ਨਹੀਂ ਦਿੱਤੀ ਗਈ। ਟਾਈਮਸ ਆਫ ਇੰਡੀਆ ਦੇ 19 ਮਈ 2006 ਦੇ ਆਰਟੀਕਲ ਮੁਤਾਬਿਕ ਮਾਰਚ 2000 ਵਿੱਚ ਹੋਏ ਸਿੱਖ ਕਤਲੇਆਮ ਦੇ ਕੁਝ ਘੰਟਿਆਂ ਬਾਅਦ ਜਦੋਂ ਕਲਿੰਟਨ ਬੰਗਲਾਦੇਸ਼ ਤੋਂ ਨਿਊ ਦਿੱਲੀ ਵੱਲ ਜਾ ਰਹੇ ਸੀ ਤਾਂ US ਵੱਲੋਂ ਕਿਲਿੰਗਸ ਨੂੰ ਕੰਡੈਮਡ ਕੀਤਾ ਗਿਆ, ਲੇਕਿਨ ਭਾਰਤੀ ਸਰਕਾਰ ਦੇ ਇਸ ਦਾਅਵੇ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਗਿਆ ਕਿ ਇਹ ਪਾਕਿਸਤਾਨੀ ਬੇਸ ਜਿਹਾਦੀ ਗਰੁੱਪਸ ਦਾ ਕੰਮ ਹੈ। ਨਾਨਕ ਸਿੰਘ ਜਿਹੜੇ ਇਸ ਇਨਸੀਡੈਂਟ ਵਿੱਚ ਲੋਨ ਸਰਵਾਈਵਰ ਸਨ, ਇੱਕ ਇੰਟਰਵਿਊ 'ਚ ਦੱਸਦੇ ਨੇ ਸਿੱਖਾਂ ਨੂੰ ਗੋਲੀ ਮਾਰਨ ਤੋਂ ਬਾਅਦ ਆਰਮੀ ਯੂਨੀਫਾਰਮ ਵਿੱਚ ਆਏ ਕਾਤਲਾਂ ਵੱਲੋਂ ਜੈ ਮਾਤਾ ਦੀ ਅਤੇ ਜੈ ਹਿੰਦ ਦੇ ਨਾਅਰੇ ਲਾਏ ਗਏ ਸੀ। ਲਾਸਟ में उन्होंने आख्या उस सीन में क्या कि भाई देखो टार्च लगा के एक एक गोली और मारो, देखो कोई साला जिंदा मत है। एक और वार इन्होंने ये कीता है खड़े खड़े तो उन्होंने की कीता कि हर लाश नू टार्च लगा के एक एक गोली मारी। वो गोली मैनू इस खब्बे लत्त नू बजी जिहड़ी अंदरों जाके मेरे सज्जे पासे दे जॉइंट हिप जॉइंट मेरा तोड़ के थे रुक गई सी। इतना करके फिर वो जय माता जय भारत जय हिंद नारे लगाते जिधरों आए से उधरों वापस चले गए। ਸ਼ੁਰੂ ਤੋਂ ਹੀ ਇੰਡੀਅਨ ਆਰਮੀ ਅਤੇ ਗਵਰਨਮੈਂਟ ਦੀ ਚਿੱਟੀ ਸਿੰਘਪੁਰਾ 'ਚ ਇਨਵੋਲਵਮੈਂਟ ਦੀ ਗੱਲ ਹੋਣ ਦੀ ਗੱਲ ਆਉਂਦੀ ਰਹੀ ਹੈ, ਭਾਵੇਂ ਡਾਇਰੈਕਟ ਔਰ ਇਨਡਾਇਰੈਕਟ, ਜਿਸ ਦੀ ਪੁਸ਼ਟੀ ਰਿਟਾਇਰਡ ਲੈਫਟੀਨੈਂਟ ਜਨਰਲ KS ਗਿੱਲ ਵੱਲੋਂ ਵੀ ਇੰਟਰਵਿਊ 'ਚ ਕੀਤੀ ਗਈ ਹੈ। ਕਹਿੰਦੇ ਨੇ ਕਿ ਉਸ ਸਮੇਂ ਫੌਜ ਸਰੈਂਡਰ ਕੀਤੇ ਮਿਲੀਟੈਂਟਸ ਨੂੰ ਲੜਾਈ ਲੜਨ ਲਈ ਵਰਤ ਰਹੀ ਸੀ ਤਾਂ ਜੋ ਆਪਣੇ ਜਵਾਨਾਂ ਦੀ ਥਾਂ ਉਹਨਾਂ ਨੂੰ ਕੁਰਬਾਨ ਕੀਤਾ ਜਾਵੇ।
ਇਹ ਸਰੈਂਡਰ ਕੀਤੇ ਗਏ ਮਿਲੀਟੈਂਟਸ ਨੇ ਇੱਕ ਪਲਾਨ ਬਣਾਇਆ ਅਤੇ ਆਰਮੀ ਪਰਸਨਸ ਨੇ ਉਹਨਾਂ ਦੀ ਮਦਦ ਕੀਤੀ। ਫੌਜ ਦੋਸ਼ੀ ਸੀ, ਕਮਾਂਡਰ ਨਹੀਂ ਪਰ ਕੈਪਟਨ ਪੱਧਰ ਤੱਕ। ਰਿਟਾਇਰਡ ਲੈਫਟੀਨੈਂਟ ਜਨਰਲ ਕੇ.ਐਸ. ਗਿੱਲ ਵੱਲੋਂ ਇਸ ਮੈਟਰ ਨੂੰ ਇਨਵੈਸਟੀਗੇਟ ਕੀਤਾ ਗਿਆ ਅਤੇ ਰਿਪੋਰਟ ਬਣਾਈ ਗਈ, ਜਿਹੜੀ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਵੱਲੋਂ ਕਲਿੰਟਨ ਦੇ ਕਹਿਣ ਤੇ ਬਣਾਉਣ ਨੂੰ ਕਿਹਾ ਗਿਆ ਅਤੇ ਕਲੇਮ ਕਰਦੇ ਨੇ ਕਿ ਅਸੀਂ ਉਸ ਰਿਪੋਰਟ ਵਿੱਚ ਮੈਂਸ਼ਨ ਕੀਤਾ ਕਿ ਉਸ ਸਮੇਂ ਦੀ ਬੀਜੇਪੀ ਐਨਡੀਏ ਸਰਕਾਰ ਵੱਲੋਂ ਇਹ ਸਭ ਕੁਝ ਪਲਾਟ ਕੀਤਾ ਗਿਆ ਸੀ ਤਾਂ ਕਿ ਕਲਿੰਟਨ ਨੂੰ ਇੰਪ੍ਰੈਸ ਅਤੇ ਪਾਕਿਸਤਾਨ ਨੂੰ ਬਲੇਮ ਕੀਤਾ ਜਾ ਸਕੇ, ਕਿਉਂਕਿ ਉਸ ਸਮੇਂ ਅਮਰੀਕਾ ਪਾਕਿਸਤਾਨ ਨੂੰ ਕਾਫੀ ਹਥਿਆਰ ਦੇ ਰਿਹਾ ਸੀ ਤੇ ਭਾਰਤ ਨੂੰ ਕੋਈ ਏਡ ਨਹੀਂ ਸੀ ਮਿਲ ਰਹੀ। ਉਹਦੇ ਵਿੱਚ ਕੋਈ ਉਸ ਕਿਲਿੰਗ ਦੇ ਵਿੱਚ ਪੋਲੀਟੀਕਲ ਰੀਜ਼ਨਸ ਵੀ ਸੀਗੇ? No, only this. They exposed the BJP government, and BJP government wanted to tell Clinton J&K 'ਚ ਕੀ ਹੋ ਰਿਹਾ, ਪਾਕਿਸਤਾਨ ਦੇ ਬਰਖਲਾਫ ਪ੍ਰੋਪੇਗੈਂਡਾ ਕਰਨਾ ਸੀ ਕਿ ਦੇਖੋ ਪਾਕਿਸਤਾਨ ਕੀ ਕਰ ਰਿਹਾ ਹੈ, ਪਾਕਿਸਤਾਨ ਨੇ ਸਾਡੇ ਸਿੱਖ ਲਾਈਨ ਅਪ ਕਰਕੇ ਮਾਰਤੇ। So basically BJP planted this to impress Clinton Clinton to help India against Pakistan. ਉਦੋਂ ਆਰਮਸ ਵਗੈਰਾ ਦਾ ਬੜਾ ਸੀ ਨਾ, ਪਾਕਿਸਤਾਨ ਨੂੰ ਆਰਮਸ ਦੇ ਰਹੇ ਸੀ, ਸਾਨੂੰ ਨਹੀਂ ਕੁਝ ਏਡ ਨਹੀਂ ਦੇ ਰਹੇ ਸੀ। That was a high level politics. When Clinton was helping India, you know that. ਅੱਗੇ ਕਹਿੰਦੇ ਨੇ ਕਿ ਬਣਾਈ ਗਈ ਰਿਪੋਰਟ ਨੂੰ ਸਭ ਤੋਂ ਪਹਿਲਾਂ ਲਾਲ ਕ੍ਰਿਸ਼ਨ ਅਡਵਾਨੀ ਨੂੰ ਭੇਜਿਆ ਗਿਆ। ਅਸੀਂ ਕਿਹਾ ਕਿ ਫੌਜ ਸ਼ਾਮਲ ਸੀ, ਅਸੀਂ ਸੁਪਰੀਮ ਕੋਰਟ ਦੇ ਜੱਜ ਤੋਂ ਇਸ ਦੀ ਜਾਂਚ ਕਰਨ ਦੀ ਮੰਗ ਕੀਤੀ, ਲੇਕਿਨ ਕੁਝ ਨਹੀਂ ਹੋਇਆ। ਨਾਲ ਇਹ ਵੀ ਕਲੇਮ ਕਰਦੇ ਹਨ ਕਿ ਇਸ ਮੈਸੇਕਰ ਤੇ ਲੋਕਾਂ ਦੇ ਆ ਰਹੇ ਰਿਐਕਸ਼ਨ ਤੋਂ ਬਾਅਦ ਲਾਲ ਕ੍ਰਿਸ਼ਨ ਅਡਵਾਨੀ ਵੱਲੋਂ ਆਰਡਰ ਦਿੱਤਾ ਗਿਆ कि जल्दी से कुछ करो जिससे कन्विंस हो जाए कि इन्होंने किया था, पकड़ लो किसी को। फिर इन्हों वालों 5 इनोसेंट्स पकड़ के मार दिते गए। We gave the full report. We said army was on board. ਅਸੀਂ ਕਿਹਾ ਤੁਸੀਂ ਬਿਠਾ ਸੁਪਰੀਮ ਕੋਰਟ ਜੱਜ ਬਿਠਾ ਲਓ, and if you are telling lies, and nothing happened. Farooq Abdullah set up an organization. Revolt against Farooq Abdullah's organization. ਹੋਰ ਮਾਰੇ ਗਏ, shooting ਕਰਨੀ ਪਈ ਪੁਲਿਸ ਨੂੰ। Things went from bad to worse. Then the government decided ਅਸੀਂ ਖੋਜ ਕੱਢਣੀ ਨਹੀਂ। ਉਸ ਸਮੇਂ ਐਨਡੀਏ ਦੀ ਸਰਕਾਰ ਸੀ ਸੋ ਨਿਕਲੀ ਨਹੀਂ। ਹਾਂ ਬਿਲਕੁਲ ਅਡਵਾਨੀ ਸੀ ਹੋਮ ਮਿਨਿਸਟਰ ਜੀ। ਸੋ ਉਸ ਰਿਪੋਰਟ ਸਾਡੀ ਫਸਟ ਕਾਪੀ ਵੀ ਹੈ ਅਡਵਾਨੀ, ਕਿਉਂਕਿ ਸਾਨੂੰ ਯੂਨਾਈਟਿਡ ਨੇਸ਼ਨ ਬੈਨ ਸਾਹਿਬ ਮੇਰੇ ਨਾਲ ਸੀਗੇ, and he was asked by signal because Clinton kicked up a row. Due to me, a lot of lives have been lost. I want to know exactly what happened. ਤੁਸੀਂ ਮੰਨ ਨਹੀਂ ਸਕਦੇ, ਉਹ ਤੋਂ ਬਾਅਦ ਜਦ ਇਹ ਰੌਲਾ ਪਿਆ, ਫਿਰ ਅਡਵਾਨੀ ਨੇ ਫਿਰ ਆਰਡਰ ਦਿੱਤਾ कि देखो जल्दी से कुछ करो जिससे कन्विंस हो जाए भाई इन्होंने किया था, ये वो पकड़ लो किसी को। इन्होंने 5 इनोसेंट बंदे कश्मीरी पहाड़ के ऊपर जाके मारते। ਨਾਨਾ ਸਿੰਘ ਵੱਲੋਂ ਵੀ ਆਪਣੇ ਇੱਕ ਇੰਟਰਵਿਊ ਵਿੱਚ ਕਲੇਮ ਕੀਤਾ ਗਿਆ ਹੈ ਕਿ ਫਾਰੂਕ ਅਬਦੁੱਲਾ, ਜਿਹੜਾ 2000 ਵਿੱਚ ਜੰਮੂ ਐਂਡ ਕਸ਼ਮੀਰ ਦਾ ਚੀਫ ਮਿਨਿਸਟਰ ਸੀ, ਪਾਵਰ ਜਾਣ ਤੋਂ ਬਾਅਦ ਸਿੱਖਾਂ ਨਾਲ ਹੋਈ ਇੱਕ ਸਭਾ ਵਿੱਚ ਕਹਿੰਦਾ ਹੈ ਕਿ मैं सिख संगत दे चिट्टी सिंहपुरा की माफ़ी मांगता हूँ क्योंकि मुझे इसकी इन्वेस्टिगेशन करने से रोका गया था। उस वेले दे चीफ मिनिस्टर डॉक्टर फारूक अब्दुल्ला जी, जो कि उस वेले चीफ मिनिस्टर इत्थे J&K ਵਿੱਚ 2000 ਵਿੱਚ, ਉਹਨਾਂ ਨੇ 2009 ਵਿੱਚ ਜਦੋਂ ਉਹਨਾਂ ਦੀ ਹੁਕੂਮਤ ਚਲੀ ਗਈ ਸੀ ਤਾਂ ਉਹਨਾਂ ਨੇ ਕਸ਼ਮੀਰ ਸਿੱਖ ਸੰਗਤ ਦੀ ਇੱਕ ਇਜਲਾਸ ਵਿੱਚ ਪ੍ਰੈਸ ਕਲੱਬ ਜੰਮੂ ਵਿੱਚ एक उन्होंने बयान दिता सी कि मैं सिख समुदाय से माफ़ी मांगता हूँ कि मुझे चिट सिंहपुरा साने की इंक्वायरी करने से रोका गया। कौन है किसने रोका है इंक्वायरी करने तो? मैं बड़ा दुख। और असी अज तक सारी सिख कम्यूनिटी है एक शक विच है कि असी शायद इत्थे रखे गए हैं कश्मीर में बली दे बकरे बना के। ये सानू जापता है। हाँ जी। ਅੱਜ 36 ਸਾਲ ਬੀਤਣ ਤੋਂ ਬਾਅਦ ਵੀ 2000 ਵਿੱਚ ਬੀਜੇਪੀ ਦੇ ਗਵਰਨਮੈਂਟ ਦੌਰਾਨ ਚਿੱਟੀ ਸਿੰਘਪੁਰਾ ਵਿੱਚ ਹੋਏ ਸਿੱਖ ਕਤਲੇਆਮ ਦੀ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ ਹੈ ਅਤੇ ਨਾ ਹੀ ਕਿਸੇ ਭਾਰਤੀ ਆਰਗੇਨਾਈਜੇਸ਼ਨ ਵੱਲੋਂ ਇਸ ਤੇ ਸਰਕਾਰ ਵੱਲੋਂ ਜਵਾਬ ਮੰਗੇ ਗਏ ਨੇ। ਭਾਵੇਂ ਚਿੱਟੀ ਸਿੰਘਪੁਰਾ ਹੋਵੇ ਜਾਂ ਪੰਜਾਬ 95, ਜਿੱਥੇ ਵੀ ਸਿੱਖਾਂ ਦੀ ਗੱਲ ਆਉਂਦੀ ਹੈ ਤਾਂ ਸ਼ਾਇਦ ਸਨਾਟਾ ਛਾਈ ਜਾਂਦਾ ਹੈ, ਲੇਕਿਨ ਧੁਰੰਧਰ ਵਰਗੀ ਫਿਲਮਾਂ ਵਿੱਚ ਪਰੋਸਿਆ ਗਿਆ ਝੂਠ ਸਾਰੇ ਭਾਰਤ ਨੂੰ ਨੱਚਣ ਲਈ ਲਾ ਦਿੰਦਾ ਹੈ। ਉਮੀਦ ਹੈ ਇਸ ਵੀਡੀਓ 'ਚ ਦਿੱਤੀ ਜਾਣਕਾਰੀ ਨੇ ਤੁਹਾਡੀ ਸਮਝ ਵਿੱਚ ਵਾਧਾ ਕੀਤਾ ਹੋਵੇਗਾ। ਜਲਦੀ ਇੱਕ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ, ਐਂਡ ਪਲੀਜ਼
ਲਾइक एंड सब्सक्राइब करना ना भूलना। वाहिगुरू जी का खालसा, वाहिगुरू जी की फतेह।